ਫਤਿਹਗੜ੍ਹ ਸਾਹਿਬ ਵਿਖੇ ਇੱਕ ਔਰਤ ਦੇ ਕੰਨਾਂ ਦੀਆਂ ਵਾਲੀਆਂ ਕੱਟ ਕੇ ਲੈ ਜਾਣ ਦੇ ਮਾਮਲੇ 'ਚ ਥਾਣਾ ਫਤਿਹਗੜ੍ਹ ਸਾਹਿਬ ਵਿਖੇ ਅਨੁਛਾ ਤੇ ਮੋਟਰਸਾਈਕਲ ਸਵਾਰ ਵਿਰੁੱਧ ਮੁਕੱਦਮਾ ਦਰਜ ਕਰਵਾਉਂਦਿਆਂ ਸਰਹਿੰਦ ਮੰਡੀ ਚੌਂਕੀ ਪੁਲਿਸ ਦੇ ਵੱਲੋਂ ਮਾਮਲੇ ਦੀ ਤਫਤੀਸ਼ ਨੂੰ ਸ਼ੁਰੂ ਕਰ ਦਿੱਤਾ ਗਿਆ। ਦੇਖੋ ਫਤਿਹਗੜ੍ਹ ਸਾਹਿਬ ਤੋਂ ਵਿਪਨ ਭਰਦਵਾਜ ਦੀ ਪੂਰੀ ਰਿਪੋਰਟ। ਵੱਲੋਂ ਮਸਤਾਕ ਮੁਹੰਮਦ ਵਾਸੀ ਬ੍ਰਾਹਮਣ ਮਾਜਰਾ ਮਸੂਲ ਹੋਈ ਕਿ ਉਹਦੀ ਮਾਤਾ ਬਬਲੀ ਜੋ ਮਿਹਨਤ ਮਜ਼ਦੂਰੀ ਦਾ ਕੰਮ ਕਰਦੀ ਹੈ ਜੋ ਪ੍ਰੋਫੈਸਰ ਕਲੋਨੀ ਤੋਂ ਆਪਣੇ ਘਰ ਨੂੰ ਆ ਰਹੀ ਸੀ ਜਦੋਂ ਸ਼੍ਰੀ ਹਰਬੰਸ ਲਾਲ ਜੀ ਦੀ ਕੋਠੀ ਦੇ ਪਾਸ ਪਹੁੰਚੀ ਤਾਂ ਇੱਕ ਮੋਨਾ ਵਿਅਕਤੀ ਮੋਟਰਸਾਈਕਲ 'ਤੇ ਆਇਆ ਜੋ ਉਹਦੀ ਮਾਤਾ ਦੀਆਂ ਕੰਨਾਂ ਦੀਆਂ ਵਾਲੀਆਂ ਝਪਟ ਮਾਰ ਕੇ ਲੈ ਗਿਆ। ਜਿਸ ਸੰਬੰਧੀ ਅਸੀਂ ਪੜਤਾਲ ਕੀਤੀ, ਹਾਲਾਤ ਸਹੀ ਪਾਏ ਅਤੇ ਮੁਕੱਦਮਾ ਦਰਜ ਕਰਕੇ ਜਿਹੜੀ ਇਹਦੀ ਤਫਤੀਸ਼ ਜਾਰੀ ਆ ਅਤੇ ਦੋਸ਼ੀਆਂ ਦੀ ਭਾਲ ਜਾਰੀ ਆ। ਜੇਕਰ ਕੋਈ ਵਿਅਕਤੀ ਇਸ ਵਿਅਕਤੀ ਬਾਰੇ ਦੱਸੂਗਾ ਉਹਨੂੰ ਵਾਜਬ ਇਨਾਮ ਦਿੱਤਾ ਜਾਊਗਾ ਅਤੇ ਜਿਹੜੀ ਉਸ ਬੰਦੇ ਦਾ ਨਾਮ ਗੁਪਤ ਰੱਖਿਆ ਜਾਊਗਾ। ਕੋਈ ਸੀਸੀਟੀਵੀ ਫੁਟੇਜ ਵੀ ਨਿਕਲੀ ਇਹਦੀ? ਜਿਹੜੀ ਸੀਸੀਟੀਵੀ ਫੋਟੋਜ ਅਸੀਂ ਲਈ ਸੀ, ਸੀਸੀਟੀਵੀ ਫੋਟੋਜ ਤੋਂ ਹੀ ਅੱਗੇ ਉਹ ਆਪ ਨੂੰ ਭੇਜੀ ਜਾ ਰਹੀ ਆ ਜਿਹਦੇ ਮਦਦ ਨਾਲ ਇਹ ਬੰਦਿਆਂ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫੁਟੇਜ ਸੀਸੀਟੀਵੀ ਫੁਟੇਜ 'ਚ ਇੱਕ ਬੰਦਾ ਨਜ਼ਰ ਆ ਰਿਹਾ ਕਿ ਦੋ ਬੰਦੇ? ਸੀਸੀਟੀਵੀ ਫੁਟੇਜ ਦੇ ਵਿੱਚ ਇੱਕੋ ਹੀ ਬੰਦਾ ਨਜ਼ਰ ਆ ਰਿਹਾ, ਇਹੋ ਹੀ ਮੋਟਰਸਾਈਕਲ 'ਤੇ ਆਇਆ, ਉਹੀ ਜਿਹੜੀ ਝਪਟ ਮਾਰ ਕੇ ਕੰਨਾਂ ਦੇ ਵਿੱਚੋਂ ਲੈ ਕੇ ਜਾ ਰਿਹਾ। ਜਿਹੜਾ ਉਹ ਸੀਸੀਟੀਵੀ ਫੁਟੇਜ ਤੋਂ ਪਾਇਆ ਗਿਆ ਵੀ ਉਹਦੇ ਜਿਹੜਾ ਮੁੰਡਾ ਬੰਦਾ ਮੋਨਾ ਅਤੇ ਕੇਸਰੀ ਰੰਗ ਦਾ ਪਟਕਾ ਉਹਦੇ ਗਲ ਦੇ ਵਿੱਚ ਪਾਇਆ ਹੋਇਆ ਅਤੇ ਜਿਹੜੀ ਨੀਲੀ ਅਤੇ ਕਾਲੀ ਟੀ ਸ਼ਰਟ ਜਿਹੜੀ ਪਾਈ ਦਿਖਦੀ ਆ। ਪੈਦਲ ਸੀਗਾ ਜੀ ਕਿ ਬਾਈਕ? ਨਹੀਂ ਨਹੀਂ, ਬਾਈਕ 'ਤੇ ਸੀਗਾ ਜੀ, ਬਾਈਕ 'ਤੇ ਮੋਟਰਸਾਈਕਲ 'ਤੇ ਸੀ। ਮੋਟਰਸਾਈਕਲ ਦਾ ਵੀ ਹਲੇ ਕਲੀਅਰ ਪਤਾ ਨਹੀਂ ਲੱਗ ਰਿਹਾ ਵੀ ਕਿਹੜਾ ਮੋਟਰਸਾਈਕਲ ਆ। ਕੋਈ ਨੰਬਰ ਨੰਬਰ ਟਰੇਸ ਹੋਇਆ? ਨੰਬਰ ਉਹਦਾ ਕੋਸ਼ਿਸ਼ ਕਰ ਰਹੇ ਹਾਂ ਪੂਰੀ, ਜੇਕਰ ਟਰੇਸ ਹੋ ਜਾਵੇ ਫਿਰ ਵੀ ਇਸ ਲਈ ਮਤਲਬ ਮਦਦ ਦੀ ਲੋੜ ਆ ਵੀ ਜੇਕਰ ਕੋਈ ਬੰਦਾ ਇਹਦੇ ਬਾਰੇ ਦੱਸੂਗਾ ਤਾਂ ਆਪਾਂ ਉਹਦਾ ਨਾਮ ਗੁਪਤ ਰੱਖਿਆ ਜਾਊਗਾ ਅਤੇ ਜੋ ਉਸਨੂੰ ਵਾਜਬ ਇਨਾਮ ਵੀ ਦਿੱਤਾ ਜਾਊਗਾ। ਇਸ ਤੋਂ ਪਹਿਲਾਂ ਵੀ ਕੋਈ ਪੁਲਿਸ ਨੇ ਹੋਰ ਕੋਈ ਕਾਰਵਾਈ ਅਮਲ 'ਚ ਲਿਆਂਦੀ ਹੈ ਜੀ? ਇਸ ਤੋਂ ਪਹਿਲਾਂ ਪੁਲਿਸ ਦੋਸ਼ੀਆਂ ਨੂੰ ਲੱਭਣ ਲਈ ਜਿਹੜੇ ਸ਼ੱਕੀ ਵਿਅਕਤੀਆਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਆ ਅਤੇ ਜੋ ਵੀ ਤੱਥ ਸਾਹਮਣੇ ਆਉਣਗੇ ਫਿਰ ਅੱਗੇ ਦੱਸਿਆ ਜਾਊਗਾ। ਇਹਨਾਂ ਦੋਸ਼ੀਆਂ ਬਾਰੇ ਜੇਕਰ ਕੋਈ ਸੂਚਨਾ ਮਿਲਦੀ ਆ ਤਾਂ ਮੁੱਖ ਅਫਸਰ ਥਾਣਾ ਫਤਿਹਗੜ੍ਹ ਸਾਹਿਬ ਦਾ ਫੋਨ ਨੰਬਰ 85588-18109 ਅਤੇ ਇੰਚਾਰਜ ਚੌਂਕੀ ਸਰਹੰਦ ਮੰਡੀ ਦਾ ਫੋਨ ਨੰਬਰ 85588-18119 ਅਤੇ ਮੁੱਖ ਮੁਨਸੀ ਥਾਣਾ ਫਤਿਹਗੜ੍ਹ ਸਾਹਿਬ ਦਾ ਨੰਬਰ 85588-18166 ਪਰ ਇਤਲਾਹ ਦਿੱਤੀ ਜਾ ਸਕਦੀ ਹੈ। ਕਹਿੰਦੇ ਨੇ ਜਿਵੇਂ ਕਿਸੇ ਫੁੱਲ ਨੂੰ ਮਹਿਕਣ ਲਈ ਉਹਦਾ ਖਿੜ ਜਾਣਾ ਜ਼ਰੂਰੀ ਹੁੰਦਾ ਹੈ, ਉਵੇਂ ਹੀ ਕੋਈ ਰਿਸ਼ਤਾ ਨਿਭਾਉਣ ਲਈ ਉਹਦਾ ਮਿਲ ਜਾਣਾ ਜ਼ਰੂਰੀ ਹੁੰਦਾ ਹੈ। ਸੋ ਰਜਿਸਟਰ ਕਰੋ ਜੀ ਸਾਨੂੰ ਸਾਡੀ ਵੈਬਸਾਈਟ nrimb.com ਤੇ।